Hello guys, welcome our channel on Camcom। ਲਾਸਟ ਜੋ ਅਸੀਂ ਵੀਡੀਓ ਬਣਾਈ ਸੀ ਉਹਦੇ ਵਿੱਚ ਤੁਹਾਨੂੰ ਮੈਂ ਕਮੈਂਟ ਕਰਨ ਦੇ ਵਿੱਚ ਕਮੈਂਟ ਵਾਲੇ ਸੈਕਸ਼ਨ ਵਿੱਚ ਕੁਐਸਚਨ ਪੁੱਟ ਕਰਿਆ ਸੀ ਦੀ ਪਾਰਟ ਆਫ ਦੀ ਫੂਡ ਦੈਟ ਇਜ਼ ਨਾਟ ਡਾਈਜੈਸਟਡ ਇਨ ਦੀ ਬੋਡੀ। ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲੀਵ ਕਰਨਾ ਸੀ ਜਿਹਦਾ ਆਨਸਰ ਹੈਗਾ ਆ ਕਿ ਕਿਹੜਾ ਫੂਡ ਹੈਗਾ ਜਿਹੜਾ ਸਾਡੀ ਬੋਡੀ 'ਚ ਡਾਈਜੈਸਟ ਨਹੀਂ ਹੁੰਦਾ ਆ। ਸਟਾਰਚ ਵੀ ਡਾਈਜੈਸਟ ਹੋ ਜਾਂਦਾ ਆ, ਪ੍ਰੋਟੀਨ ਵੀ ਡਾਈਜੈਸਟ ਹੋ ਜਾਂਦੇ ਆ, ਫੈਟ ਵੀ ਡਾਈਜੈਸਟ ਹੋ ਜਾਂਦੇ ਆ। ਐਕਸੈਸ ਆਫ ਫੈਟ ਨੂੰ ਡਾਈਜੈਸਟ ਕਰਨਾ ਡਿਫਿਕਲਟ ਹੁੰਦਾ ਆ, ਬਟ ਫੈਟ ਇਜ਼ ਸੋਲੂਬਲ ਇਨ ਆਵਰ ਬੋਡੀ। ਸੈਲੂਲੋਜ਼ ਇਹ ਕੀ ਹੈ, ਇੱਕ ਪੋਲੀਮਰ ਹੁੰਦਾ ਹੈ, ਲਾਈਕ ਇਹ ਪੋਲੀਮਰ ਜਿਹੜਾ ਸਾਡੀ ਬੋਡੀ ਵਿੱਚ ਡਿਜ਼ੋਲਵ ਨਹੀਂ ਹੁੰਦਾ, ਡਾਈਜੈਸਟ ਨਹੀਂ ਹੁੰਦਾ। ਸੋ ਅਸੀਂ ਨੈਕਸਟ ਕੁਐਸਚਨ ਦੇ ਵੱਲ ਚੱਲਦੇ ਹਾਂ ਜੋ ਪੀਟੈਟ ਦੇ ਐਗਜ਼ਾਮ ਦੇ ਵਿੱਚ ਬਹੁਤ ਵਾਰ ਆਉਣ ਦੇ ਚਾਂਸ ਨੇ। ਨੈਕਸਟ ਕੁਐਸਚਨ ਫॉर ਪੀਟੈਟ ਦੇ ਲਈ ਜਿਹੜਾ ਮੋਸਟ ਇੰਪੋਰਟੈਂਟ ਹੈ, ਸਾਇੰਸ ਦੇ ਰਿਲੇਟਡ ਅਸੀਂ ਡਿਸਕਸ ਕਰ ਰਹੇ ਹਾਂ EVS ਜੋ ਚੈਪਟਰ ਪੜ੍ਹਦੇ ਪਏ ਹਾਂ ਅਸੀਂ। ਸਾਡਾ ਕੋਰਸ ਚੱਲ ਰਿਹਾ ਹੈ P1 ਐਂਡ P2 ਦੋਨਾਂ ਪੇਪਰਾਂ ਦੇ ਲਈ ਅਸੀਂ EVS ਦੀ ਤਿਆਰੀ ਕਰ ਰਹੇ ਹਾਂ। ਨੈਕਸਟ ਕੁਐਸਚਨ ਇਜ਼ ਵੈਰੀ ਇੰਪੋਰਟੈਂਟ। The longest bone in a human body. The longest bone in human body is। ਤਾਂ ਬਹੁਤ ਵਾਰ ਕੁਐਸਚਨ ਪੁੱਛਿਆ ਜਾ ਚੁੱਕਿਆ ਹੈ ਵੀ ਲੌਂਗੈਸਟ ਬੋਨ ਇਨ ਹਿਊਮਨ ਬੋਡੀ ਸਾਡੀ ਜਨਰਲ ਨੌਲੇਜ ਲਈ ਵੀ ਜ਼ਰੂਰੀ ਹੈ। ਸਭ ਤੋਂ ਕਿਉਂਕਿ ਸਾਡੇ ਰਿਲੇਟਡ ਹੈ ਕੁਐਸਚਨ, ਸਾਨੂੰ ਪਤਾ ਹੋਣਾ ਚਾਹੀਦਾ ਆ। ਤਾਂ ਅਸੀਂ ਯਾਦ ਕਰਨਾ ਆ ਕਿ ਕਿਹੜੀ ਲੌਂਗੈਸਟ ਬੋਨ ਹੈ ਸਾਡੀ ਬੋਡੀ ਦੇ ਵਿੱਚ। ਇਟ ਇਜ਼ ਫੀਮਰ। ਫੀਮਰ ਇਜ਼ ਏ ਲੌਂਗੈਸਟ ਬੋਨ। ਫੀਮਰ, ਹੁਣ ਫੀਮਰ ਤੋਂ ਤੁਸੀਂ ਕਿੱਦਾਂ ਯਾਦ ਰੱਖਣਾ ਆ, ਲਾਈਕ ਕਿ ਕਹਿੰਦੇ ਆ ਕਿ ਜਿਹੜੀਆਂ ਆਪਣੀ ਲੇਡੀਜ਼ ਹੁੰਦੀਆਂ ਬਹੁਤ ਲੰਬੀ ਟਾਕ ਕਰਦੀਆਂ ਹਨ, ਬਹੁਤ ਲੰਬੀ ਗੱਲਬਾਤ ਚੱਲਦੀ ਰਹਿੰਦੀ ਹੈ ਉਹਨਾਂ ਦੀ ਆਪਸ ਦੇ ਵਿੱਚ, ਕੱਪੜਿਆਂ ਨੂੰ ਲੈ ਕੇ ਜਾਂ ਕਿਸੇ ਹੋਰ ਟੌਪਿਕ ਨੂੰ ਲੈ ਕੇ। ਉਸੇ ਤਰੀਕੇ ਨਾਲ ਕਿ ਅਗਰ ਲੌਂਗ ਬੋਨ ਦੀ ਗੱਲ ਆ ਗਈ ਤਾਂ ਅਸੀਂ ਲੌਂਗ ਬੋਨ ਤੋਂ ਯਾਦ ਰੱਖਣਾ ਹੈ ਕਿ ਲੌਂਗ ਟਾਕ ਕੌਣ ਕਰਦੀਆਂ ਨੇ? ਲੇਡੀਜ਼ ਨੂੰ ਅਸੀਂ ਕੀ ਕਹਿੰਦੇ ਹਾਂ? ਫੀਮੇਲ। ਤਾਂ ਫੀਮੇਲ ਤੋਂ ਯਾਦ ਆਉਣਾ ਚਾਹੀਦਾ ਫੀਮਰ। ਸੋ ਆਨਸਰ ਅਸੀਂ ਐਸਟਰਿਕ ਦੇ ਨਾਲ ਲਰਨ ਕਰ ਸਕਦੇ ਹਾਂ। ਇਟਸ ਫਨੀ ਬਟ ਸਾਡੇ ਐਗਜ਼ਾਮਸ ਦੇ ਲਈ ਬਹੁਤ ਜ਼ਰੂਰੀ ਹੈ। ਨੈਕਸਟ ਕੁਐਸਚਨ, ਵਿਚ ਆਫ ਦੀ ਫੋਲੋਇੰਗ ਡਜ਼ ਨਾਟ ਕਾਜ਼ ਸੋਇਲ ਇਰੋਜ਼ਨ। ਅਗਰ ਕੁਐਸਚਨ ਇੱਦਾਂ ਦਾ ਕੁਛ ਆ ਜਾਏ ਤੁਹਾਡੇ ਕੋਲੇ ਕਿ ਇਹੋ ਜਿਹਾ ਕਿਹੜਾ ਵਿੱਚ ਆਪਣੇ ਆਪਸ਼ਨਸ ਹੈ ਜਿਹੜਾ ਕਿ ਸੋਇਲ ਇਰੋਜ਼ਨ ਦਾ ਕਾਰਨ ਨਹੀਂ ਹੈ। ਤਾਂ ਸੋਇਲ ਇਰੋਜ਼ਨ ਕਿਸ ਕਰਕੇ ਨਹੀਂ ਹੁੰਦੀ? ਸੋਇਲ ਇਰੋਜ਼ਨ ਦੇ ਕਾਰਨ ਕੀ ਨੇ? ਫਸਟਲੀ ਤੁਸੀਂ ਇਹ ਦੇਖਣਾ ਆ ਸੋਇਲ ਇਰੋਜ਼ਨ ਦੇ ਕਾਰਨ ਕੀ ਨੇ। ਸੋਇਲ ਇਰੋਜ਼ਨ ਡਿਊ ਟੂ ਸੋਇਲ ਇਰੋਜ਼ਨ ਕਿਸ ਕਰਕੇ ਹੋ ਸਕਦੀ ਹੈ? ਡਿਊ ਟੂ ਵਿੰਡ ਦੇ ਨਾਲ ਵੀ ਸੋਇਲ ਇਰੋਜ਼ਨ ਹੋਏਗੀ। ਸੋਇਲ ਇਰੋਜ਼ਨ ਦਾ ਮਤਲਬ ਹੁੰਦਾ ਆ ਜਿਹੜੀ ਮਿੱਟੀ ਦਾ ਖੁਰਨਾ, ਮਿੱਟੀ ਖੁਰਦੀ ਆ, ਮਿੱਟੀ ਢਲਦੀ ਆ, ਉਹਨੂੰ ਅਸੀਂ ਸੋਇਲ ਇਰੋਜ਼ਨ ਕਹਿੰਦੇ ਆ। ਸੋਇਲ ਇਰੋਜ਼ਨ ਡਿਊ ਟੂ ਵਿੰਡ ਦੇ ਕਰਕੇ ਹੁੰਦੀ ਹੈ। ਡਿਊ ਟੂ ਓਵਰਗ੍ਰੇਜ਼ਿੰਗ ਜਿੱਥੇ ਬਹੁਤ ਸਾਰੇ ਪਸ਼ੂ ਨੂੰ ਚਾਰਿਆ ਜਾਂਦਾ ਹੈ। ਐਂਡ ਵਾਟਰ ਇਜ਼ ਆਲਸੋ ਏ ਕੰਪੋਨੈਂਟ ਬਾਈ ਵਿਚ ਸੋਇਲ ਇਰੋਜ਼ਨ ਕੈਨ ਟੇਕ ਪਲੇਸ। ਸੋ ਇੱਕ ਇਹੋ ਜਿਹੀ ਆਪਸ਼ਨ ਆਏਗਾ ਤੁਹਾਨੂੰ ਉਹਨਾਂ ਦਾ ਜਿਹੜਾ ਕਿ ਡਿਫਰੈਂਟ ਹੋਏਗਾ, ਲਾਈਕ ਕਿ ਸਨ। ਸੋ ਸੋਇਲ ਇਰੋਜ਼ਨ ਡਿਊ ਟੂ ਵਿੰਡ ਓਵਰਗ੍ਰੇਜ਼ਿੰਗ ਵਾਟਰ ਦੇ ਨਾਲ ਹੁੰਦੀ ਹੈ। ਜਿਹਦੇ ਨਾਲ ਸੋਇਲ ਇਰੋਜ਼ਨ ਨਹੀਂ ਹੁੰਦੀ ਉਹ ਹੈਗਾ ਆ ਸਨ, ਬਾਈ ਦੀ ਸਨ। ਸੋ ਸੋਇਲ ਇਰੋਜ਼ਨ ਡਜ਼ ਨਾਟ ਕਾਜ਼ ਬਾਈ ਸਨ, ਡਜ਼ ਨਾਟ। ਸੂਰਜ ਦੇ ਨਾਲ ਸੋਇਲ ਇਰੋਜ਼ਨ ਨਹੀਂ ਹੁੰਦੀ। ਨੈਕਸਟ ਸਾਡਾ ਕੁਐਸਚਨ ਰਿਲੇਟਡ ਹੈ ਕਿ ਟੰਗ ਦਾ ਜਿਹੜਾ ਹਿੱਸਾ ਆ, ਤੁਸੀਂ ਇਹ ਪਾਰਟ ਸਾਰੇ ਡਿਸਕਸ ਕਰਕੇ ਜਾਣੇ ਆ, ਕਮੈਂਟ ਸੈਕਸ਼ਨ ਦੇ ਵਿੱਚ ਵੀ ਲੀਵ ਕਰਨਾ ਆ ਕਿ ਟੰਗ ਦਾ ਜਿਹੜਾ ਬਿਟਰ ਟੇਸਟ ਹੈ ਉਹ ਮੈਂ ਤੁਹਾਨੂੰ ਦੱਸਦਾ ਹਾਂ। ਜੋ ਬੇਸਿਕ ਟੇਸਟ ਹੈ ਜਾਂ ਜਿਹਨੂੰ ਪੰਜਾਬੀ 'ਚ ਕਹਿ ਸਕਦੇ ਹਾਂ ਕਿ ਜਿਹੜਾ ਮਿੱਠਾ ਸਵਾਦ ਹੁੰਦਾ ਹੈ ਸਾਡੀ ਜੀਭ ਦਾ, ਕਿਹੜਾ ਹਿੱਸਾ ਚੈੱਕ ਕਰਦੇ ਆ। ਸੋ ਕੁਐਸਚਨ ਹੈ ਤੁਹਾਡੇ ਲਈ ਜਿਹੜਾ ਮੈਂ ਆਨਸਰ ਦੇ ਰਿਹਾ ਉਹ ਹੈਗਾ ਕਿ ਵਿਚ ਪਾਰਟ ਆਫ ਦੀ ਟੰਗ ਹੈਜ਼ ਦੀ ਬਿਟਰ ਟੇਸਟ ਬਡਸ। ਵਿਚ ਪਾਰਟ of the tongue
हैज़ द बिटर टेस्ट। साडी जीभ दी किहड़ा हिस्सा है जो बिटर टेस्ट नूं दसदा है। सो जिन्ना भी टेस्ट आंदे सानूं साडी जीभ दे करके आंदे ने। सो बिटर टेस्ट किहड़ा वाला हिस्सा है? सेंटर ऑफ द टंग, सेंटर ऑफ टंग। टंग का जोड़ा सेंटर हिस्सा आ उत्थे सानूं बिटर टेस्ट आंदा है। ना तुसी स्वीट, मैं तुहाडे लई क्वेश्चन पुट कर रहा कि जिहड़ा स्वीट ना टेस्ट आंदा है, स्वीट टेस्ट आंदा है, वो जीभ दे किहड़ी हिस्से दे द्वारा डिटेक्ट कराया जाता है स्वीट टेस्ट। सो कमेंट सैक्शन दे विच प्लीज़ अपना आंसर लीव करना। नैक्सट क्वेश्चन दे वल असीं जांदे हां। नैक्सट क्वेश्चन, थानूं क्वांटिटी पता होनी चाहिए है एयर दे विच। असीं सिर्फ इंपोर्टेंट क्वेश्चन ही डिस्कस करांगे। एयर दे विच क्वांटिटी पता होनी चाहिए है सारियां गैसेस दी। क्वांटिटी ऑफ गैसेस इन एयर। सो सब तो वध नाइट्रोजन की क्वांटिटी प्रेजेंट होंदी है एयर दे विच। किन्ने परसेंट होंदी है? 78%। 78%। ऑक्सीजन 21%। कार्बन डाइऑक्साइड 0.98 के नीयर अबाउट होंदी है। एंड बाकी जो भी रिमेनिंग रह गई वो इस तरीके नाल होंदियां ने। सो सब तो वध नाइट्रोजन एटमोसफेयर एयर होने का कारण क्या है कि नाइट्रोजन इज़ वैरी कूल एयर, जिहड़ा कि टैंपरेचर नूं कंट्रोल करके रखती है। अग एटमोसफेयर के अग नहीं लगन देंदी, ठंडा करके रखती है एटमोसफेयर नूं। सो गैसेस की क्वांटिटी पुछ लेंदे आ पेपर कई बार क्वेश्चन दे विच, तां तुसीं ये लर्न कर लैनी है। नैक्सट क्वेश्चन जिहड़ा असीं देखदे हां कि रेन्स, एसिड रेन के रिलेटेड भी क्वेश्चन आता होंदा है। एसिड रेन कहते किनू है? सो एसिड रेन एक्चुअली होंदी की है? एसिड रेन जिहड़ी कि पंजाबी च असीं तेजाबी वर्खा भी कहते हैं, पंजाबी वर्खा। एसिड रेन के मेन कॉज की ने? नाइट्रोजन एंड सल्फर, oxides of nitrogen and sulfur. These are the components, or we can say that these are the gases, not in nitrogen oxide, sorry for this one. The oxides of nitrogen and oxides of sulfur which cause the acid rain. Got it? जिदा नाइट्रोजन डाइऑक्साइड हो गया एंड सल्फर डाइऑक्साइड हो गया। सो इन्हां करके की बनता है? एसिड रेन बनती है। जदों ये एटमोसफेयर दे विच चले जाते हैं तो एक ही एसिड दे क्रिएट करते हैं, जिवें HNO3 हो गया एंड सल्फ्यूरिक एसिड हो गया, जिस करके वर्खा आनी स्टार्ट हो जाती है। नाइट्रोजन डाइऑक्साइड नाइट्रिक एसिड बनाता है with reaction with water, and sulfur dioxide forms sulfuric acid. सल्फ्यूरिक एसिड ते नाइट्रिक एसिड ਇਹੋ ਦੋ एसिड्स ने ਜਿਹੜੇ एसिड रेन ਦੇ ਵਿੱਚ ਪ੍ਰੈਜ਼ੈਂਟ ਹੁੰਦੇ ਆ, ਜਿੰਨਾ ਕਰਕੇ एसिड रेन कॉज ਹੁੰਦੀ ਹੈ। ठीक। सो नैक्सट क्वेश्चन ਦੇ ਵੱਲ ਅਸੀਂ ਜਾਂਦੇ ਹਾਂ। नैक्सट क्वेश्चन इज दैट कि ਜਿਹੜੇ ਤੁਹਾਡੇ ਕੋਲੇ अपने इलैक्ट्रिसिटी लाइक रिलेटेड विद इलैक्ट्रिसिटी आ जाता है ओम्स लॉ। ओम्स लॉ के रिलेटेड भी बड़े क्वेश्चन आते हैं। ओम्स लॉ का फॉर्मूला तुसी याद रखना है, V इज इक्वल टू IR। V की है? इज ए पोटेंशियल डिफरेंस। I की है? करंट। एंड R इज रेजिस्टेंस। सो ये फॉर्मूले ते एक न्यूमेरिकल आ सकता है। सो यू हैव टू बी ट्राइड ऑन दिस टॉपिक। नेक्स्ट क्वेश्चन,
ਨੈਕਸਟ ਕੁਐਸਚਨ ਦੇ ਵੱਲ ਅਸੀਂ ਜਾਂਦੇ ਹਾਂ। ਸੋ ਨੈਕਸਟ ਕੁਐਸਚਨ ਕੀ ਹੈ ਸਾਡੇ ਕੋਲ ਸਾਇੰਸ ਦੇ ਰਿਲੇਟਡ, ਟੋਟਲ ਨੰਬਰ ਆਫ ਟੀਥ ਕਈ ਵਾਰ ਪੁੱਛ ਲੈਂਦੇ ਆ, ਜਾਂ ਟੋਟਲ ਨੰਬਰ ਆਫ ਸੈੱਲ ਪੁੱਛ ਲੈਂਦੇ ਆ, ਜਿਹੜਾ ਕਿ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸੋਗੇ। ਟੋਟਲ ਨੰਬਰ ਆਫ ਬੋਨਸ ਕਿੰਨੀਆਂ ਨੇ ਸਾਡੀ ਬੋਡੀ ਦੇ ਵਿੱਚ, ਠੀਕ ਹੈ। ਟੋਟਲ ਨੰਬਰ ਆਫ ਟੀਥ ਕਿੰਨੇ ਨੇ ਸਾਡੇ ਮਾਊਥ ਦੇ ਵਿੱਚ। ਇਸ ਤਰੀਕੇ ਦੇ ਰਿਲੇਟਡ ਬਹੁਤ ਸਾਰੇ ਕੁਐਸਚਨ ਪੁੱਛ ਜਾ ਸਕਦੇ ਆ। ਨਾਓ ਨੈਕਸਟ ਇੰਪੋਰਟੈਂਟ ਕੁਐਸਚਨ ਦੇ ਵੱਲ ਅਸੀਂ ਮੂਵ ਕਰਦੇ ਹਾਂ। ਨੈਕਸਟ ਕੁਐਸਚਨ ਸਾਡੇ ਕੋਲ ਆਂਦਾ ਹੈ 10% ਲਾਅ। 10% ਲਾਅ ਬੇਸ ਦੇ ਉੱਪਰ ਕੁਐਸਚਨ ਆਉਂਦੇ ਨੇ। ਵਾਟ ਇਜ਼ 10% ਲਾਅ ਆਫ એનર્ਜੀ। 10% ਲਾਅ ਆਫ એનર્ਜੀ, ਤਾਂ ਇਹ ਵੀ ਸਾਨੂੰ ਬਹੁਤ ਵਾਰ ਕੁਐਸਚਨ ਆਉਂਦਾ ਹੈ ਇਹਦੇ ਬੇਸ ਤੇ ਵੀ, ਕਿ ਤੁਹਾਨੂੰ ਕੋਈ ਐਗਜ਼ਾਮਪਲ ਦਿੱਤੀ ਹੋਏਗੀ, ਲਾਈਕ ਇੱਕ ਪਲਾਂਟ ਹੈ, ਪਲਾਂਟ ਨੂੰ ਕੋਈ ਡੀਅਰ ਖਾਂਦਾ ਹੈ, ਡੀਅਰ ਨੂੰ ਅੱਗੇ ਲਾਇਨ ਖਾਂਦਾ ਹੈ। ਦੈਨ ਇਹ ਕੀ ਹੈ, ਇੱਕ ਫੂਡ ਚੇਨ ਹੈ। ਫੂਡ ਚੇਨ ਦੇ ਵਿੱਚ 10% ਲਾਅ ਅਪਲਾਈ ਹੁੰਦਾ ਹੈ। ਹੁਣ ਇਹ ਕਿਸ ਤਰੀਕੇ ਨਾਲ ਹੁੰਦਾ ਹੈ, ਸਪੋਜ਼ ਕਰੋ ਕਿ ਤੁਹਾਡੇ ਕੋਲੇ ਤੁਹਾਨੂੰ ਇੱਕ ਕੰਡੀਸ਼ਨ ਦਿੰਦਾ ਹੈ ਕਿ ਜਿਹੜੀ 20,000 ਜੌਲ એનર્ਜੀ ਕੰਜ਼ਿਊਮ ਕਰਦਾ ਹੈ ਪਲਾਂਟ। ਇੱਕ ਤੁਹਾਨੂੰ ਐਗਜ਼ਾਮਪਲ ਦਿੱਤੀ ਜਾਏਗੀ ਕਿ ਸਪੋਜ਼ 20,000 ਜੌਲ એનર્ਜੀ ਕੰਜ਼ਿਊਮ ਕਰਦਾ ਹੈ, ਕੰਜ਼ਿਊਮਡ ਬਾਈ ਪਲਾਂਟ ਦੇ ਦੁਆਰਾ ਐਨੀ એનર્ਜੀ ਕੰਜ਼ਿਊਮ ਕੀਤੀ ਜਾਂਦੀ ਹੈ। ਦੈਨ ਲਾਇਨ ਕਿੰਨੀ એનર્ਜੀ ਕੰਜ਼ਿਊਮ ਕਰੇਗਾ, ਤਾਂ ਇਹ ਕੁਐਸਚਨ ਆਏਗਾ ਕਿ ਐਂਡ ਦੇ ਵਿੱਚ ਚੇਨ ਦੇ ਵਿੱਚ ਜਿਹੜੀ ਲਾਸਟ ਫੂਡ ਚੇਨ ਹੈ ਉਸ ਨੂੰ ਕੌਣ ਕੰਜ਼ਿਊਮ। ਕੁਐਸਚਨ ਇਜ਼ 10% ਲਾਅ ਤੇ ਆਪਾਂ ਡਿਸਕਸ ਕਰ ਰਹੇ ਸੀਗੇ। 10% ਲਾਅ ਕੀ ਹੈ ਕਿ 20,000 ਦਾ 10%, 20,000 ਪਲਾਂਟ ਕੋਲ એનર્ਜੀ ਆਉਂਦੀ ਹੈ। 10% ਆਫ 20,000 ਇਟ ਮੀਨਸ that 2,000 ਜੌਲ એનર્ਜੀ ਜਾਏਗੀ ਡੀਅਰ ਕੋਲੇ। 2,000 ਜੌਲ એનર્ਜੀ ਡੀਅਰ ਕੋਲ ਜਾਏਗੀ। 2,000 ਦਾ 10%, 10% ਆਫ 2,000 10% of 2,000 is 2,000 ਦਾ 10% ਕਿੰਨਾ ਹੋਏਗਾ, 200 ਜੌਲ। ਤਾਂ 200 ਜੌਲ એનર્ਜੀ ਕੀ ਜਾਏਗੀ, ਲਾਇਨ ਕੋਲੇ ਜਾਣੀ ਸਟਾਰਟ ਹੋ ਜਾਏਗੀ। ਠੀਕ ਹੈ। ਸੋ ਇਹ ਕੁਐਸਚਨ ਬਹੁਤ ਵਾਰ ਆ ਚੁੱਕੇ ਪੇਪਰ ਦੇ ਵਿੱਚ, ਪੁੱਛਿਆ ਜਾਂਦਾ ਹੈ ਕਿ ਤੁਹਾਡੇ ਕੋਲ ਇੱਕ ਫੂਡ ਚੇਨ ਹੈ ਤਾਂ એનર્ਜੀ ਤੁਹਾਨੂੰ ਪ੍ਰੋਵਾਈਡ ਕੀਤੀ ਹੋਏਗੀ। ਚੇਨ ਦੇ ਵਿੱਚ ਲਾਸਟ ਵਾਲੇ ਜਿਹੜਾ ਹੋਏਗਾ ਉਹਦੇ ਕੋਲ એનર્ਜੀ ਕਿੰਨੀ ਪਹੁੰਚੇਗੀ, ਤਾਂ ਅਕੋਰਡਿੰਗ ਟੂ 10% ਲਾਅ ਦੇ ਅਕੋਰਡਿੰਗ ਅਸੀਂ એનર્ਜੀ ਕੱਢ ਲੈਣੀ ਹੈ। ਠੀਕ ਹੈ। ਨੈਕਸਟ ਕੁਐਸਚਨ ਪਲੈਨਟਸ ਦੇ ਰਿਲੇਟਡ ਹੈ। ਪਲੈਨਟਸ ਦੇ ਰਿਲੇਟਡ ਵਿੱਚ ਕੀ ਹੈ ਕਿ ਵਿਚ ਆਫ ਦੀ ਫੋਲੋਇੰਗ ਇਜ਼ ਦੀ ਨਾਟ ਏ ਪਲੈਨਟ। ਤੁਹਾਨੂੰ ਆਪਸ਼ਨ ਦਿੱਤੀ ਜਾਣਗੀਆਂ, ਉਹਦੇ ਵਿੱਚ ਪੁੱਛਿਆ ਜਾਏਗਾ ਕਿ ਇਹਨਾਂ ਵਿੱਚੋਂ ਕਿਹੜਾ ਇਹੋ ਜਿਹੀ ਚੀਜ਼ ਹੈ ਜਿਹੜਾ ਪਲੈਨਟ ਨਹੀਂ ਹੈਗਾ ਆ। ਸੋ which of the following is not a planet, ਜਿਹੜਾ ਕਿ planet ਨਹੀਂ ਹੈਗਾ। ਸੋ ਆਪਸ਼ਨ ਕੀ ਨੇ, ਵੀਨਸ, ਸੈਕਿੰਡ ਇਜ਼ the sun, third option is Mars, and fourth one is Earth। ਸੋ ਇਹਨਾਂ ਵਿੱਚੋਂ ਪਲੈਨਟ ਕਿਹੜਾ ਨਹੀਂ ਹੈਗਾ। ਤਾਂ ਬੱਚੇ ਕਾਫੀ ਟਾਈਮ ਕਨਫਿਊਜ਼ ਹੋ ਜਾਂਦੇ ਆ ਕਿ ਸਨ ਇਜ਼ ਦਾ ਪਾਰਟ ਆਫ ਸੋਲਰ ਸਿਸਟਮ, ਸੋ ਸਨ ਨੂੰ ਵੀ ਕਨਕਲੂਡ ਕਰ ਲੈਂਦੇ ਆ ਕਿ ਵੀ ਪਲੈਨਟ ਆ, ਬਟ ਸਨ ਇਜ਼ ਨਾਟ ਏ ਪਲੈਨਟ, ਇਹ ਇੱਕ ਪਲੈਨਟ ਨਹੀਂ ਹੈਗਾ। ਨੈਕਸਟ ਕੁਐਸਚਨ ਇਜ਼ ਵਿਚ ਪਲੈਨਟ ਇਜ਼ ਕਾਲਡ ਦੀ ਮਾਰਨਿੰਗ ਸਟਾਰ।
विच planet is called morning star और evening star किसनों कहा जाता है? तो मॉर्निंग स्टार एंड इवनिंग स्टार किसनों कहा जाता है? मॉर्निंग स्टार वीनस नूं कहा जाता है। मॉर्निंग स्टार भी कहते हैं, इवनिंग स्टार भी कहते हैं। The answer is Venus. Next question, renewable sources of energy and non-renewable sources of energy. Renewable sources of energy and non-renewable sources of energy, ਇਹਨਾਂ ਵਿੱਚੋਂ ਕੁਐਸਚਨ 110% ਆਣਾ ਹੀ ਆਂਦਾ ਹੁੰਦਾ ਆ। ਸੋ ਆਨਸਰ ਇਜ਼ ਜਿਹੜੀ ਰੀਨਿਊਏਬਲ ਸੋਰਸ ਆਫ એનર્ਜੀ ਹੈ ਹੁੰਦੇ ਹੈ, ਰੀਨਿਊਏਬਲ ਸੋਰਸ ਮਤਲਬ ਕਿ ਜਿਹੜੀ ਅਸੀਂ એનર્ਜੀ ਨੂੰ ਵਾਰ-ਵਾਰ ਯੂਜ਼ ਕਰ ਸਕਦੇ ਹਾਂ, ਵਾਰ-ਵਾਰ ਯੂਜ਼ ਕਰਨ ਦੇ ਨਾਲ ਉਹ ਖਤਮ ਨਹੀਂ ਹੁੰਦੀ। ਤਾਂ ਜਿੱਦਾਂ ਲਾਈਕ ਐਗਜ਼ਾਮਪਲ ਸੋਲਰ એનર્ਜੀ, सोलर एनर्जी, ठीक। सोलर एनर्जी एक ਇਹੋ ਜਿਹੀ એનર્ਜੀ ਹੈ ਜਿਹੜੀ ਅਸੀਂ ਵਾਰ-ਵਾਰ ਯੂਜ਼ ਕਰ ਸਕਦੇ ਹਾਂ ਤੇ ਖਤਮ ਨਹੀਂ ਹੁੰਦੀ। ਐਂਡ ਵਿੰਡ એનર્ਜੀ ਇਜ਼ ਆਲਸੋ ਦੀ ਟਾਈਪ ਆਫ ਰੀਨਿਊਏਬਲ ਸੋਰਸ ਆਫ એનર્ਜੀ। ਵਿੰਡ ਐਂਡ ਟਾਈਡਲ એનર્ਜੀ ਇਜ਼ ਆਲਸੋ, ਟਾਈਡਲ એનર્ਜੀ ਵੀ ਇੱਕ ਇਹਦਾ ਪਾਰਟ ਹੈ। टाइडल एनर्जी इज आल्सो रिन्यूएबल सोर्सेज ऑफ एनर्जी। थर्मल जियोथर्मल एनर्जी भी इस टाइप च आएगी। एंड दीज आर दी रिन्यूएबल सोर्सेज ऑफ एनर्जी। नाउ नॉन रिन्यूएबल सोर्सेज ऑफ एनर्जी किहड़े हैगे ने, लाइक कोल तुसीं लर्न करना है, एंड पेट्रोलियम एंड नैचुरल गैस। दीज आर दी नॉन ਰੀਨਿਊਏਬਲ ਸੋਰਸਿਸ ਆਫ એનર્ਜੀ। ਇੱਕ ਵਾਰੀ ਖਤਮ ਹੋ ਜਾਣ ਤੋਂ ਬਾਅਦ ਇਹਨਾਂ ਨੂੰ ਟਾਈਮ ਲੱਗਦਾ ਆ ਬਣਾਉਣ ਦੇ ਵਿੱਚ, ਤਾਂ ਇਹਨਾਂ ਨੂੰ ਅਸੀਂ ਨॉन ਰੀਨਿਊਏਬਲ ਸੋਰਸਿਸ ਆਫ એનર્ਜੀ ਕਹਿੰਦੇ ਆ। ਸੋ ਨੈਕਸਟ ਇਸ ਰਿਲੇਟਡ ਹੀ ਕੁਐਸਚਨ ਇੱਕ এনवायरमेंट ਤੋਂ ਰਿਲੇਟਡ ਕਿ ਜਿਹੜਾ ਪੋਲਿਊਸ਼ਨ ਹੈ, ਪੋਲਿਊਸ਼ਨ ਨੂੰ ਅਸੀਂ ਨੋਇਜ਼ ਪੋਲਿਊਸ਼ਨ ਨੂੰ ਕਿਸ ਯੂਨਿਟਸ ਦੇ ਨਾਲ ਮੈਜ਼ਰ ਕਰਦੇ ਆ? ਨੋਇਜ਼ ਪੋਲਿਊਸ਼ਨ, ਨੋਇਜ਼ ਪੋਲਿਊਸ਼ਨ ਨੂੰ ਕਿਸ ਯੂਨਿਟਸ ਦੇ ਨਾਲ ਅਸੀਂ ਮੈਜ਼ਰ ਕਰਦੇ ਹਾਂ? ਸੋ ਦੀ ਯੂਨਿਟ ਇਜ਼ ਡੈਸੀਬਲ। ਡੈਸੀਬਲ ਦੇ ਵਿੱਚ ਅਸੀਂ ਸਾਊਂਡ ਨੋਇਜ਼ ਪੋਲਿਊਸ਼ਨ ਨੂੰ ਮੈਜ਼ਰ ਕਰਦੇ ਹਾਂ, ਡੈਸੀਬਲ ਯੂਨਿਟਸ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਪੇਪਰ ਦੇ ਵਿੱਚ ਬਹੁਤ ਵਾਰ ਆ ਚੁੱਕਿਆ ਹੈ। ਅੱਗੇ ਨੈਕਸਟ ਕੁਐਸਚਨ ਹੈ ਕਿ ਜਦੋਂ ਰਿਗਾਰਡਿੰਗ ਸੈਲਸ ਦੇ group of similar cells performing the same function is called। अगर group of cells ने जिदा बहुत सारे cells हैगे ने, इन्हां दा group है, जे अगर ये किसी एक function ਨੂੰ perform ਕਰਦੇ है, ਕਿਸੇ function ਨੂੰ perform ਕਰ ਰਹੇ ਨੇ, suppose this is the function, ਇਹਨੂੰ perform ਕਰਦੇ ਨੇ, ਤਾਂ ਇਹਨਾਂ ਨੂੰ ਅਸੀਂ ਫਿਰ ਕੀ ਕਹਾਂਗੇ? tissue, group of cells। tissue ਦੀ एग्जाम्पल ही यही है, टिशू की डेफिनेशन यही है कि ग्रुप ऑफ सैल्स जो होंदे ने इकट्ठे होंदे हैं, किसी पर्टिकुलर फंक्शन परफॉर्म करते हैं, उन्होंने असी टिशू कहते हैं। गॉट इट? सो नैक्सट इज यूनिट्स ऑफ वर्क डन। यूनिट्स ऑफ वर्क डन, वर्क डन ਦੇ यूनिट्स ਕੀ ਹੁੰਦੇ ਆ? यूनिट्स ऑफ वर्क डन, कोई काम होया ਤਾਂ ਦੇ यूनिट्स ਕੀ ਹੋਣਗੇ? joule, और we can say that न्यूटन, न्यूटन मीटर। ठीक है, जॉल भी कह सकते हैं, न्यूटन मीटर भी कह सकते हैं। न्यूटन मीटर क्यों? क्योंकि जो वर्क होंदा है वो की होंदा है? फोर्स इनटू डिसप्लेसमेंट।
ਫੋਰਸ ਦੇ ਯੂਨਿਟਸ ਕੀ ਹੁੰਦੇ ਨੇ? ਫੋਰਸ ਦੇ ਯੂਨਿਟਸ ਹੁੰਦੇ ਆ ਨਿਊਟਨ। ਨਿਊਟਨ ਡਿਸਪਲੇਸਮੈਂਟ ਦੇ ਮੀਟਰ, ਸੋ ਨਿਊਟਨ ਮੀਟਰ। ਐਂਡ ਜੌਲ ਇਜ਼ ਆਲਸੋ, ਐਨਰਜੀ ਦੇ ਯੂਨਿਟ ਵੀ ਜੌਲ ਹੁੰਦੇ ਆ। ਐਨਰਜੀ ਦੇ ਵੀ ਯੂਨਿਟਸ ਕੀ ਹੁੰਦੇ ਆ? ਜੌਲ ਹੀ ਹੁੰਦੇ ਆ। Clear? Now the next question is the acid present in ant sting. Which acid is present in ant sting? Acid sting is present in which acid is present in the ant sting? So it's a methanoic acid. Ant sting ਦੇ ਵਿੱਚ ਕਿਹੜਾ ਐਸਿਡ ਹੁੰਦਾ ਜਦੋਂ ਕੀੜੀ ਕੱਟਦੀ ਹੈ ਕਿਸੇ ਨੂੰ ਤਾਂ ਉਹ ਕਿਹੜਾ ਐਸਿਡ ਰਿਲੀਜ਼ ਕਰਦੀ ਹੈ? ਮਿਥਨੋਇਕ ਐਸਿਡ। ਮਿਥਨੋਇਕ ਐਸਿਡ। ਮਿਥਨੋਇਕ ਐਸਿਡ ਦਾ ਫਾਰਮੂਲਾ ਕੀ ਹੈ? ਮਿਥ ਮਤਲਬ 1 ਕਾਰਬਨ ਵਾਲਾ, then oic acid, so it's a formic acid. This one is a methanoic acid, HCOH, ਇਹਨੂੰ ਅਸੀਂ ਮਿਥਨੋਇਕ ਐਸਿਡ ਵੀ ਕਹਿੰਦੇ ਆ। ਇਹਦਾ ਸੈਕਿੰਡ ਨੇਮ ਕੀ ਹੈ? ਫਾਰਮਿਕ ਐਸਿਡ। ਤੇ ਤੁਸੀਂ ਜ਼ਰੂਰ ਕਰਕੇ ਜਾਣਾ ਹੈ। ਇਸ ਦੇ ਰਿਲੇਟਡ ਕੁਐਸਚਨ ਆਏਗਾ ਜਾਂ ਤੁਹਾਨੂੰ ਕਈ ਵਾਰ ਪੁੱਛਿਆ ਹੋਏਗਾ ਕਿ ਜਿਹੜਾ ਸਾਡੇ ਕੋਲੇ ਬੋਡੀ ਦੇ ਵਿੱਚ ਕਿਹੜਾ ਐਸਿਡ ਹੈ ਜਿਹੜਾ ਅਗਰ ਆਪਣੀ ਬੋਡੀ ਵਿੱਚ ਕਿਹੜਾ ਐਸਿਡ ਹੁੰਦਾ ਆ? ਆਪਣੀ ਬੋਡੀ ਦੇ ਵਿੱਚ HCl ਐਸਿਡ ਹੁੰਦਾ ਆ, ਹਾਈਡਰੋਕਲੋਰਿਕ ਐਸਿਡ ਹੁੰਦਾ ਆ, ਜਿਹਦੇ ਕਰਕੇ ਫੂਡ ਦੀ ਬ੍ਰੇਕਡਾਊਨ ਹੁੰਦੀ ਹੈ। HCl ਅਗਰ ਜ਼ਿਆਦਾ ਹੋ ਜਾਂਦਾ ਹੈ ਤਾਂ ਇਹਨੂੰ ਮੇਨਟੇਨ ਕੌਣ ਕਰਦਾ ਹੈ? ਤਾਂ ਸਾਡੀ ਬੋਡੀ ਦੇ ਵਿੱਚ ਮੇਨਟੇਨ ਵਾਸਤੇ ਵੀ ਇੱਕ ਮੇਨਟੇਨ ਕੌਣ ਕਰਦਾ ਆ? ਮਿਲਕ ਆਫ ਮੈਗਨੀਸ਼ੀਆ ਦੁਆਰਾ ਮੇਨਟੇਨ ਕੀਤਾ ਜਾਂਦਾ ਆ। ਮਿਲਕ ਆਫ ਮੈਗਨੀਸ਼ੀਆ ਵਿਚ ਵਨ ਇਜ਼ ਬੇਸਿਕ, ਐਸਿਡ ਨੂੰ ਨਿਊਟਰਲ ਕਰ ਦਿੰਦਾ ਹੈ।